अपना सांझा पंजाब टीवी ते दोस्तों तुहाडा स्वागत। अज दीआं अखबारां दे विच खबर लगी आ, एक वख-वख अखबारां दे विच, ओह मैं तुहानूं सारी दी सारी खबर पढ़ के सुना दूंगा। छोटी जिही खबर आ, उस तों पहलां आपां तुहानूं दस दिंदे आ वी खबर किस संबंध विच हैगी आ। दरअसल पिछले दिनी भारत दी सरकार ने एक सिख विरोधी फैसला लिया सीगा। उस फैसले दे मुताबक भारत दे जिहड़े वख-वख हवाई अड्डे आ भारत दे अंदर, सो उत्थे जिहड़े हवाई अड्डिआं दे उप्पर सिख कर्मचारी जॉब करदे आ, वह गात्रे किरपान नहीं पहन सकणगे। गात्रे किरपान पा के वह अपनी जॉब नहीं कर सकणगे जो वह ड्यूटी ते हुंदे आ। सो ये भारत सरकार का फैसला सीगा। हुण कुदरती गल है कि भारत की सरकार जो इदां दा फैसला लऊंगी तो सिखां दे मनां विच रोस आऊंगा और गुस्सा भी आऊंगा। भारत की सरकार के खिलाफ उन्हां वल्लों पोस्टां भी सोशल मीडिया के उपर शेयर कीतियां जाणगियां। सिख आगू उन्हां दा बोलना भी सुभाविक है कि भाई तुसीं कर की रहे हो उस मुल्क दे विच जिस मुल्क नूं आज़ाद करवाउण दी खातर साडे पुरखियां ने 85% तों वध कुरबानियां कीतियां, उस मुल्क दे विच तुसीं साडे प्रति इदां दे फैसले लै रहे हो, साडे धार्मिक चिन्हां दे उपर पाबंदी ला रहे हो, दूजे बने विदेशां दी धरती दे उपर उत्थों दीआं हकूमतां सिखां नूं किन्ना माण दिंदियां ने, सिखां दे धर्म नूं किन्ना माण दिंदियां ने, सिख धर्म के जिहड़े धार्मिक चिन्ह ककार हैगे आ उन्हां नूं किन्ना ज़्यादा माण सत्कार मिलदा हैगा। हुण साडे वर्गे जिहड़े पत्रकार हैगे ने भारत दे विच रहिंदे आ, जिद्दां आपां मैं पंजाब दे विच रहिंदा, सो जदों विदेशां दे विच इदां दीआं चंगीआं खबरां सुणन नूं पढ़न नूं मिलदियां आ भई उत्थे फलाने मुल्क दी फलानी सरकार ने सिखां नूं पग बन्न के जॉब करन दी आग्या दित्ती है, गात्रे किरपान धारण करके जॉब करन दी आग्या दित्ती है, जदों सिखां नूं उत्थे मानता दित्ती जांदी आ, सिखां दे जिहड़े धार्मिक त्यौहार हैगे ने धार्मिक त्यौहार उन्हां नूं मानता दित्ती जांदी है भारत दी इस धरती दे उपर, इत्थों दीआं वख-वख हकूमतां दे वल्लों सिखां दे नाल धक्केशाहियां, सिखां दी नसलकुशी होई है, उत्थे जदों उन्हां नूं मानता दित्ती जांदी है कि असीं मन्नदे आ कि भारत देश दे विच सिखां दे नाल वी तुहाडे नाल सारा कुछ वापरिया, असीं उहनूं अपनी विधानसभा दे विच मानता दिंदे आ, जदों उत्थे सिखां नूं लगदा कि सानूं राहत मिलदी आ, जदों सिखां नूं लगदा कि उह सानूं सत्कार दिंदे आ, तां फिर जदों उदां दीआं खबरां इत्थे साडे कोल पहुंचदियां तो फिर आपां उहदी खबर भी पढ़दे आ इत्थे अपने स्टूडियो दे विच बैठ के, सानूं भी खरा लगदा। हुण जिहड़े मुल्क दे विच आपां बैठे आ रहिंदे आ, जिहड़े मुल्क दे विच साडा स्टूडियो आ, इत्थे बहि के जदों आपां खबरां बोलदे आ, खबरां सुणाउंदे आ, गल्लां बातां करदे आ, हुण इस मुल्क दी सरकार दे वल्लों जदों इदां दे पंथ विरोधी सिख विरोधी फैसले लए जांदे आ तां उहदी खबर फिर दस्सो किद्दां सुणाया करिए आपां। गुस्सा तो रोस तो हुंदा ही है ना भई भारत की धरती के उपर उस कौम के नाल तुसीं इस किस्म दी वधीकियां करदे हो जिस कौम ने इस मुल्क की खातर कुरबानियां कीतियां, अज भी करदे आ, कितें भी कोई त्रासदी आउंदी आ सिख जाके लंगर लाउंदे आ, सारा कुछ करदे आ। पिछले आ करोना काल के दौरान ऑक्सीजन के सिलेंडर तक सिखां ने वंडे, ऑक्सीजन के सिलेंडरां दे लंगर तक भी लाते, सो सिखां वल्लों कोई कसर बाकी नहीं छड्डी जांदी, पर वधीकियां दे शिकार फिर सिखां नूं होणा पैंदा। गुस्सा होना सुभाविक सीगा, रोस होना सुभाविक सीगा, सिख कौम दे वख-वख आगूआं दे वल्लों भी बयानबाजी आउणी उह भी कुदरती गल है भी लाजमी सीगी। हुण सानूं सिखां नूं कई वार इस गल दा रंज हुंदा, रोस हुंदा, रोह हुंदा कि जिहड़ी सिखां दी सिरमौर संस्था श्रोमणी गुरद्वारा प्रबंधक कमेटी कई वार उह घेसल वट के बैठी रहिंदी है, चुप कीती रहिंदी है, पर आह जिहड़ी अखबारां विच खबर छपी है उहदे मुताबिक मैं तुहानूं दसदा थोड़ा जिहा, ऐतकी उह भी थोड़ा जिहा चलो बोले आ, उन्होंने भी थोड़ा जिहा चिट्ठी भी लिखी होगी भारत सरकार नूं भी ठीक आ भी तुसीं आह जिहड़ा फैसला लै रहे हो भी सानूं मंजूर नहीं हैगा, ये तुहानूं तां ठीक लगदा होगा पर सानूं नहीं ये मंजूर हैगा। हुण होया कि उस तों बाद अखबारां जिहड़ी खबर लगी आ, भारत दी सरकार ने विरोध नूं देखदिआं होया जां रब जाने किस गल नूं देखदिआं होया वह फैसला वापस लै लिया। कई बार साडे आगू इत्थे ये गल कहिंदे आ भई सोशल मीडिया के उपर आम सिख भी कई बार कहिंदे आ कि वह चूंडियां वड वड के देखदे आ तुहाडी कौम नूं कि तुसीं किन्ना क झलदे हो, किन्ना क जरदे हो, किन्ना क तुसीं कित्थे क जा के डिगण नूं तैयार हैगे हो, भई तुहाडे चूंडियां वड वड के देखदे आ, क्योंकि इन्ना ज़्यादा भारी विरोध तां नहीं होया भी जिहड़ा भारत सरकार ने फैसला वापस लै लिया, थोड़ा जिहा विरोध होया माड़ा मोटा ही तां फैसला वापस लै लिया। हो सकदा, मैं खदशा जाहर करदा, हो सकदा इहदे पिछे गल इही होवे कि अगले ने चूंडी वड के देखिया होवे, चूंडी जी वड के देखी होवे उन्हां ने, अगला प्रोग्राम उन्हां दा पता नहीं हुण भारत सरकार दा की हो सकदा आ। मैं तुहानूं खबर सुना दिंदा, श्रोमणी गुरद्वारा प्रबंधक कमेटी के मौजूदा प्रधान सरदार हरजिंदर सिंह धामी जिहड़े कि एडवोकेट ने, वकील ने, उन्हां दा बयान अखबार दे विच छपिया, वह मैं तुहानूं पढ़ के सुनाउणा चाहूँगा तो फिर एक दो गल्लां होर करके आपां समाप्ति कर देनी आ। अखबार दे विच जिहड़ी खबर छपी है उहदा मेन टाइटल हैगा, सिखां समेत हर धर्म दीआं धार्मिक भावनावां दा ख्याल रखे भारत सरकार, एडवोकेट धामी उन्हां ने यह गल आखी है, क्योंकि वह एडवोकेट ने, वकालत करदे आ हुशियारपुर विच, शहर विच रहिंदे आ और
ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਸਾਡੇ ਸਟੂਡੀਓ ਦੇ ਬਿਲਕੁਲ ਸਾਡੇ ਇੱਥੇ ਲੱਗ ਗਈ ਆ ਤਿੰਨ ਚਾਰ ਗਲੀਆਂ ਪਰੇ ਨੂੰ ਹੋ ਕੇ ਉੱਥੇ ਇੱਕ ਉਹਨਾਂ ਦੀ ਰਿਹਾਇਸ਼ ਵਾ। ਮੈਨੂੰ ਪਤਾ ਉਹ ਵਕਾਲਤ ਕਰਦੇ ਆ ਸਾਡੇ ਇੱਥੇ ਸ਼ਹਿਰ ਦੇ ਵਿੱਚ ਰਹਿੰਦੇ ਆ। ਚਲੋ ਖੈਰ, ਅਖਬਾਰ ਵਿੱਚ ਜਿਹੜੀ ਖਬਰ ਛਪੀ ਆ ਉਹ ਹੈ ਭਾਰਤ ਸਰਕਾਰ ਵੱਲੋਂ ਦੇਸ਼ ਦੇ ਹਵਾਈ ਅੱਡਿਆਂ 'ਤੇ ਸਿੱਖ ਕਰਮਚਾਰੀਆਂ ਨੂੰ ਕਿਰਪਾਨ ਸਮੇਤ ਡਿਊਟੀ ਕਰਨ ਤੋਂ ਰੋਕਣ ਵਾਲਾ ਆਦੇਸ਼ ਵਾਪਸ ਲੈ ਲਿਆ ਗਿਆ ਹੈ। ਭਾਰਤ ਦੇ ਨਾਗਰਿਕ ਹਵਾਬਾਜ਼ੀ ਮੰਤਰਾਲੇ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰਕੇ ਦੇਸ਼ ਭਰ ਵਿੱਚ ਹਵਾਈ ਅੱਡਿਆਂ 'ਤੇ ਅੰਮ੍ਰਿਤਧਾਰੀ ਸਿੱਖ ਕਰਮਚਾਰੀਆਂ ਨੂੰ ਕਿਰਪਾਨ ਪਾ ਕੇ ਡਿਊਟੀ ਕਰਨ ਤੋਂ ਵਰਜਿਆ ਗਿਆ ਸੀ, ਜਿਹਦਾ ਸ਼੍ਰੋਮਣੀ ਕਮੇਟੀ ਵੱਲੋਂ ਸਖ਼ਤ ਨੋਟਿਸ ਲਿਆ ਗਿਆ ਸੀ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਧਾਮੀ ਨੇ ਨਾਗਰਿਕ ਹਵਾਬਾਜ਼ੀ ਮੰਤਰੀ ਜੋਤੀਰਾਦਿੱਤਿਆ ਸਿੰਧੀਆ ਨੂੰ 9 ਮਾਰਚ ਨੂੰ ਪੱਤਰ ਲਿਖ ਕੇ ਸਖ਼ਤ ਇਤਰਾਜ਼ ਪ੍ਰਗਟ ਕਰਦਿਆਂ ਕਿਹਾ ਸੀ ਕਿ ਇਹ ਸਿੱਖਾਂ ਦੀ ਧਾਰਮਿਕ ਆਜ਼ਾਦੀ 'ਤੇ ਸਿੱਧਾ ਸਿੱਧਾ ਹਮਲਾ ਹੈ, ਲਿਹਾਜ਼ਾ ਇਸ ਨੋਟੀਫਿਕੇਸ਼ਨ ਨੂੰ ਤੁਰੰਤ ਵਾਪਸ ਲਿਆ ਜਾਵੇ। ਭਾਰਤ ਸਰਕਾਰ ਵੱਲੋਂ ਜਾਰੀ ਸੋਧ ਆਦੇਸ਼ ਨੂੰ ਲੈ ਕੇ ਐਡਵੋਕੇਟ ਧਾਮੀ ਨੇ ਕਿਹਾ ਕਿ ਭਾਵੇਂ ਸਰਕੂਲਰ ਵਿੱਚ ਸੋਧ ਕਰਨਾ ਚੰਗੀ ਗੱਲ ਹੈ, ਪਰ ਅਜਿਹਾ ਨੋਟੀਫਿਕੇਸ਼ਨ ਜਾਰੀ ਕਰਨ ਤੋਂ ਪਹਿਲਾਂ ਭਾਰਤ ਸਰਕਾਰ ਨੂੰ ਜ਼ਰੂਰ ਸੋਚਣਾ ਚਾਹੀਦਾ ਸੀ। ਇਸ ਗੱਲ ਦੇ ਉੱਪਰ ਮੈਂ 2 ਮਿੰਟ ਆਪਾਂ ਲਾਵਾਂਗੇ ਜੀ, 2 ਮਿੰਟ ਨਹੀਂ ਘੱਟੇ ਲਾਵਾਂਗੇ। ਨੋਟੀਫਿਕੇਸ਼ਨ ਜਾਰੀ ਕਰਨ ਤੋਂ ਪਹਿਲਾਂ ਭਾਰਤ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ। ਉਹਨਾਂ ਕਿਹਾ ਕਿ ਸਿੱਖ ਭਾਰਤ ਲਈ ਹਮੇਸ਼ਾ ਲੜਦੇ ਅਤੇ ਸ਼ਹੀਦੀਆਂ ਦਿੰਦੇ ਰਹੇ ਨੇ ਅਤੇ ਸਰਕਾਰਾਂ ਨੂੰ ਵੀ ਇਹ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਦੇਸ਼ ਦਾ ਸੱਭਿਆਚਾਰ ਸਿੱਖਾਂ ਦੀਆਂ ਕੁਰਬਾਨੀਆਂ ਕਰਕੇ ਹੀ ਸੰਜੀਵ ਹੈ। ਐਡਵੋਕੇਟ ਧਾਮੀ ਨੇ ਭਾਰਤ ਸਰਕਾਰ ਨੂੰ ਕਿਹਾ ਕਿ ਅੱਗੇ ਤੋਂ ਇਹ ਖਿਆਲ ਰੱਖਿਆ ਜਾਵੇ ਕਿ ਸਿੱਖਾਂ ਸਮੇਤ ਕਿਸੇ ਵੀ ਧਰਮ ਦੇ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕਾਰਵਾਈ ਨਾ ਕੀਤੀ ਜਾਵੇ ਅਤੇ ਇਹ ਯਕੀਨੀ ਬਣਾਇਆ ਜਾਵੇ ਕਿ ਦੇਸ਼ ਅੰਦਰ ਵੱਸਦਾ ਹਰੇਕ ਨਾਗਰਿਕ ਧਾਰਮਿਕ ਆਜ਼ਾਦੀ ਦਾ ਅਧਿਕਾਰ ਰੱਖਦਾ ਹੈ। ਸੋ ਆਹ ਖਬਰ ਆ ਜੀ ਅਖਬਾਰ ਦੀ, ਐਡਵੋਕੇਟ ਧਾਮੀ ਹੁਣਾਂ ਨੇ ਜਿਹੜੀ ਗੱਲ ਕਹੀ ਆ। ਹੁਣ 2 ਕੁ ਗੱਲਾਂ ਮੈਂ ਤੁਹਾਡੇ ਨਾਲ ਦਰਸ਼ਕੋ ਇਹ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਐਡਵੋਕੇਟ ਧਾਮੀ ਸਾਹਿਬ ਜਿਸ ਤਰੀਕੇ ਨਾਲ ਭਾਰਤ ਸਰਕਾਰ ਨੂੰ ਕਹਿ ਰਹੇ ਆ ਨਾ, ਮੈਨੂੰ ਇਉਂ ਲੱਗਦਾ ਕਿ ਜਿੱਦਾਂ ਨਾ ਆਪਾਂ ਕਿਸੇ ਨੂੰ ਕਹਿੰਦੇ ਨਾ ਭਾਈ ਯਾਰ ਇੱਦਾਂ ਨਾ ਕਰੀ ਅੱਗੇ ਤੋਂ, ਆਹ ਜਿਹੜਾ ਤੂੰ ਕੰਮ ਕੀਤਾ ਸੀਗਾ ਨਾ ਹੁਣ ਤੂੰ ਭਾਵੇਂ ਵਾਪਸ ਲੈ ਲਿਆ ਪਰ ਤੈਨੂੰ ਇੱਦਾਂ ਕਰਨਾ ਹੀ ਨਹੀਂ ਸੀ ਚਾਹੀਦਾ, ਇੱਦਾਂ ਕਿੱਥੇ ਲੱਗਦਾ ਜਿੱਦਾਂ ਬੜੇ ਹਲਕੇ ਜੇ ਇਹਦੇ ਵਿੱਚ। ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਜਾਂ ਕਹਿਣੀ ਚਾਹੁੰਦਾ ਹੈ ਕਿ ਜਦੋਂ ਜਿਸ ਪਾਰਟੀ ਦੇ ਨਾਲ ਜਿਹੜੀ ਪਾਰਟੀ ਦੇ ਨਾਲ ਤਾਲੁਕ ਰੱਖਦੇ ਨੇ ਐਡਵੋਕੇਟ ਹਰਚਰਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਸ਼੍ਰੋਮਣੀ ਅਕਾਲੀ ਦਲ ਬਾਦਲ, ਉਸ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਗੋਡੇ ਨਾਲ ਗੋਡਾ ਜੋੜ ਕੇ ਖੜ੍ਹਦੇ ਅਤੇ ਬਹਿੰਦੇ ਹੈਗੇ ਆ ਐਡਵੋਕੇਟ ਧਾਮੀ ਸਾਹਿਬ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਹੈ ਕਿ ਜਿਹੜੀ ਪਾਰਟੀ ਦੇ ਨਾਲ ਤੁਸੀਂ ਤਾਲੁਕ ਰੱਖਦੇ ਹੋ, ਉਹ ਪਾਰਟੀ ਜਦੋਂ ਸੱਤਾ ਵਿੱਚ ਹੁੰਦਿਆਂ ਸਿੱਖ ਵਿਰੋਧੀ ਕਈ ਵਾਰ ਫੈਸਲੇ ਲੈਂਦੀ ਹੈ, ਜਦੋਂ ਪੰਥਕ ਹਿੱਤਾਂ ਦੀ ਤਰਜਮਾਨੀ ਨਹੀਂ ਕਰਦੀ, ਜਦੋਂ ਉਹ ਪਾਰਟੀ ਜਦੋਂ ਉਹਨਾਂ ਦੀ ਭਾਈਵਾਲੀ ਹੁੰਦੀ ਹੈ BJP ਦੇ ਨਾਲ, ਜਦੋਂ ਉਸ ਵੇਲੇ ਸਿੱਖਾਂ ਦੇ ਨਾਲ ਵਧੀਕੀਆਂ ਹੁੰਦੀਆਂ ਨੇ, ਤਾਂ ਤੁਹਾਨੂੰ ਪਤਾ ਹੈ ਉਸ ਵੇਲੇ ਸਿੱਖ ਆਪਣੇ ਮਸਲਿਆਂ ਨੂੰ ਹੱਲ ਕਰਾਉਣ ਦੇ ਵਾਸਤੇ ਕਿੰਨੀ ਜ਼ਿਆਦਾ ਜੱਦੋਜਹਿਦ ਕਰਦੇ ਆ, ਕਿੰਨੀ ਜ਼ਿਆਦਾ ਜੱਦੋਜਹਿਦ ਕਰਨੀ ਪੈਂਦੀ ਹੈ ਧਾਮੀ ਸਾਹਿਬ। ਇੰਨੀ ਜ਼ਿਆਦਾ ਜੱਦੋਜਹਿਦ ਕਰਨ ਤੋਂ ਬਾਅਦ ਜਾ ਕੇ ਭਾਰਤ ਦੀ ਸਰਕਾਰ ਦੇ ਉੱਪਰ ਜਾਂ ਸੂਬੇ ਦੀ ਸਰਕਾਰ ਦੇ ਉੱਪਰ ਅਸਰ ਹੁੰਦਾ ਹੈ। ਜਿਹੜੀ ਪਾਰਟੀ ਨਾਲ ਤੁਸੀਂ ਸੰਬੰਧਿਤ ਹੋ, ਉਸ ਪਾਰਟੀ ਦੇ ਉੱਪਰ ਵੀ ਜਦੋਂ ਉਹ ਪਾਰਟੀ ਕੋਈ ਧੱਕਾ ਵਧੀਕੀ ਕਰਦੀ ਸੀ ਨਾ ਪੰਜਾਬ ਦੇ ਲੋਕਾਂ ਦੇ ਨਾਲ ਜਾਂ ਸਿੱਖਾਂ ਦੇ ਨਾਲ, ਤਦ ਵੀ ਸਿੱਖਾਂ ਨੂੰ ਕਿੰਨਾ ਜ਼ਿਆਦਾ ਜੱਦੋਜਹਿਦ ਕਰਨ ਤੋਂ ਬਾਅਦ ਜਾ ਕੇ ਮਾੜੀ ਮੋਟੀ ਰਾਹਤ ਮਿਲਦੀ ਹੁੰਦੀ ਸੀ। ਕਈ ਮਾਮਲੇ ਵਿੱਚ ਹਾਲੇ ਤੱਕ ਰਾਹਤ ਹੀ ਨਹੀਂ ਮਿਲੀ ਹੈਗੀ। ਹਾਂਜੀ, ਇਹ ਗੱਲ ਮੈਂ ਜ਼ੋਰ ਦੇ ਕੇ ਤਾਂ ਕਹਿੰਦਾ ਹੈ ਭਈ ਜੇ ਤੁਹਾਨੂੰ ਇਹ ਲੱਗਦਾ ਨਾ ਕਿ ਇੱਦਾਂ ਸੌਖੇ ਜਿਹਾ ਇੱਦਾਂ ਕਹਿ ਕੇ ਨਹੀਂ ਜੀ, ਤੁਹਾਨੂੰ ਧਿਆਨ ਰੱਖਣਾ ਚਾਹੀਦਾ ਅਤੇ ਭਈ ਇੱਦਾਂ ਦੇ ਕੰਮ ਨਾ ਕਰਿਆ ਕਰੋ, ਇੱਦਾਂ ਦੇ ਨੋਟੀਫਿਕੇਸ਼ਨ ਜਾਰੀ ਨਾ ਕਰਿਆ ਕਰੋ, ਇੱਦਾਂ ਨਹੀਂ ਗੱਲ ਬਣਨੀ ਹੈਗੀ। ਮੈਂ ਬੇਨਤੀ ਕਰਾਂ ਪੰਜਾਬ ਦੀ ਧਰਤੀ ਦੇ ਉੱਪਰ ਜਿਹੜੀ ਪਾਰਟੀ ਨੂੰ ਤੁਸੀਂ ਪੰਥਕ ਪਾਰਟੀ ਕਹਿੰਦੇ ਰਹੇ ਹੋ, ਸ਼ਾਇਦ ਅੱਜ ਵੀ ਕਹਿੰਦੇ ਹੋਵੋਗੇ, ਉਸ ਪਾਰਟੀ ਦਾ ਪੰਜਾਬ ਦੀ ਧਰਤੀ ਦੇ ਉੱਪਰ ਹੀ ਕੋਈ ਆਧਾਰ ਨਹੀਂ ਰਿਹਾ ਹੈ। ਉਹ ਆਧਾਰ ਖਤਮ ਕਿਹਨੇ ਕੀਤਾ ਹੈਗਾ, ਇਸ ਗੱਲ ਨੂੰ ਤੁਸੀਂ ਸਮਝੋ, ਤੁਸੀਂ ਪੜਚੋਲ ਕਰੋ, ਸਿਰ ਜੋੜ ਕੇ ਤੁਸੀਂ ਅੱਜ ਕੱਲ੍ਹ ਬਹਿ ਵੀ ਰਹੇ ਹੈਗੇ ਆ ਤੁਹਾਡੀ ਪਾਰਟੀ ਵਾਲੇ। ਸੋਚੋ ਭਈ ਤੁਹਾਡੀ ਬਾਦਸ਼ਾਹਤ, ਤੁਹਾਡੀ ਪਾਰਟੀ ਦੀ ਬਾਦਸ਼ਾਹਤ ਪੰਜਾਬ ਦੀ ਧਰਤੀ ਤੋਂ ਜਾਂਦੀ ਕਿੱਦਾਂ ਲੱਗੀ ਹੈ, ਉਹਦੇ ਬਾਰੇ ਸਟੱਡੀ ਕਰਨ ਦੀ ਜ਼ਰੂਰਤ ਹੈ। ਸਟੱਡੀ ਕਰੋ, ਔਰ ਤੁਹਾਡਾ ਜਦੋਂ ਪੰਜਾਬ ਦੇ ਵਿੱਚ ਆਧਾਰ ਹੀ ਖਤਮ ਹੁੰਦਾ ਜਾਊਗਾ, ਜੇ ਕੋਈ ਇੱਦਾਂ ਦੀ ਸਿੱਖ ਸਿਆਸੀ ਪਾਰਟੀ ਪੰਜਾਬ ਦੀ ਧਰਤੀ ਦੇ ਉੱਪਰ ਨਾ ਹੋਊਗੀ, ਜਿਹੜੀ ਪੰਥਕ ਹਿੱਤਾਂ ਦੀ ਠੋਕ ਕੇ ਤਰਜਮਾਨੀ ਕਰਦੀ ਹੋਊਗੀ, ਉਨਾ ਚਿਰ ਭਾਰਤ ਸਰਕਾਰ ਨੂੰ ਤੁਸੀਂ ਇੱਦਾਂ ਜੇ ਇਕੱਲੀ ਹਲਕੇ ਹੋ ਕੇ ਬਿਆਨਬਾਜ਼ੀ ਕਰੋਗੇ ਤਾਂ ਕੋਈ ਅਸਰ ਨਹੀਂ ਹੋਣਾ ਹੈਗਾ। ਮੈਂ ਇੱਕ ਸਿੱਖ ਪੱਤਰਕਾਰ ਹੋਣ ਦੇ ਨਾਤੇ ਮੈਨੂੰ ਇਸ ਗੱਲ ਦਾ ਪਤਾ, ਵੇਖਦੇ ਰਹੀਦਾ ਵੀ ਕੀ ਹੋਣ ਡਿਆ, ਕਿੱਦਾਂ ਹੁੰਦਾ ਹੈਗਾ। ਇੱਥੇ ਤਾਂ ਬਰਾਬਰ ਤੁਹਾਨੂੰ ਤਕੜੇ ਹੋ ਕੇ ਬਰਾਬਰ ਤਕੜੇ ਹੋਣਾ ਪੈਂਦਾ ਤਾਂ ਜਾ ਕੇ ਕਿਸੇ ਦੇ ਕੰਨ ਦੇ ਉੱਪਰ ਜੂੰ ਸਰਕਦੀ ਹੈ। ਸਿਰਫ 3 ਸੀਟਾਂ ਤੱਕ ਸਿਮਟ ਕੇ ਰਹਿ ਗਈ ਤੁਹਾਡੀ ਪਾਰਟੀ,
ਇਦਾਂ ਦੇ ਹਾਲਾਤਾਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਹੀ ਹੋਈ ਗੱਲ ਦਾ ਕਿਸੇ ਦੇ ਉੱਪਰ ਕੋਈ ਅਸਰ ਹੋਊਗਾ? ਇੱਕ ਗੱਲ ਇਹ, ਦੂਜੀ ਗੱਲ ਹੁਣ ਗੱਲ ਇਹ ਵੀ ਹੈਗੀ ਆ ਭਈ ਜ਼ਰੂਰੀ ਨਹੀਂ ਹੈਗਾ ਕਿ ਉਹ ਪਾਰਟੀ ਜਿਹੜੀ ਕਿ ਖੁਦ ਸਿੱਖ ਵਿਰੋਧੀ ਫੈਸਲੇ ਲੈਂਦੀ ਰਹੀ ਆ, ਪੰਥ ਵਿਰੋਧੀ ਫੈਸਲੇ ਲੈਣ ਵਾਲਿਆਂ ਦੇ ਨਾਲ ਭਾਈਵਾਲੀ ਕਰਦੀ ਰਹੀ ਆ, ਜਿਸ ਪਾਰਟੀ ਨੇ ਜਿਸ ਪਾਰਟੀ ਦੇ ਪ੍ਰਧਾਨਾਂ ਨੇ ਪੰਥਕ ਰੋਹ ਰੀਤਾਂ ਨੂੰ ਤਿਆਗ ਕੇ ਅਕਾਲ ਤਖਤ ਸਾਹਿਬ ਤੋਂ ਬਾਗੀ ਹੋ ਕੇ ਅਕਾਲ ਤਖਤ ਸਾਹਿਬ ਦੀ ਦੁਰਵਰਤੋਂ ਕੀਤੀ ਹੈ, ਮਤ ਸਮਝੋ ਕਿ ਜੇ ਉਹ ਦੁਬਾਰਾ ਸੁਰਜੀਤ ਹੋ ਵੀ ਜਾਣਗੇ ਤਾਂ ਉਹ ਇੱਦਾਂ ਦੇ ਸਟਰੋਂਗ ਹੋ ਕੇ ਵਿਚਰਨਗੇ ਵੀ ਭਾਰਤ ਦੀ ਸਰਕਾਰ ਦੇ ਕੋਲੋਂ ਉਹ ਆਪਣੀ ਮਰਜ਼ੀ ਦੇ ਵਧੀਆ ਫੈਸਲੇ ਕਰਵਾ ਲਿਆ ਕਰਨਗੇ। ਇੱਦਾਂ ਦੇ ਵੀ ਨਹੀਂ ਹੋਣਾ ਹੈਗਾ। ਧਾਮੀ ਸਾਹਿਬ, ਇੱਥੇ ਕੋਈ ਇੱਦਾਂ ਦੀ ਨਿਰੋਲ ਪਾਰਟੀ ਪੈਦਾ ਕਰਨ ਦੀ ਜ਼ਰੂਰਤ ਹੈ। ਤੁਹਾਨੂੰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹੋ, ਜਿਹੜੀ ਕਿ ਸਿੱਖਾਂ ਦੀ ਸਰਵਉੱਚ ਸੰਸਥਾ ਮੰਨੀ ਜਾਂਦੀ ਹੈ। ਸੋ ਉਸ ਸੰਸਥਾ ਦਾ ਮਾਣ ਬਹਾਲ ਰੱਖਣ ਦੀ ਜ਼ਿੰਮੇਵਾਰੀ ਤੁਹਾਡੀ ਹੈ। ਉਸ ਵੱਡੀ ਸਿੱਖਾਂ ਦੀ ਸੰਸਥਾ ਨੂੰ ਤੁਸੀਂ ਇੱਕ ਕਿਸੇ ਸਿਆਸੀ ਪਾਰਟੀ ਦੇ ਜੂੜੇ ਥੱਲਿਓਂ ਕੱਢ ਕੇ ਪੰਥ ਦੇ ਹਿੱਤਾਂ ਦੇ ਵਾਸਤੇ ਵਰਤਣਾ ਸ਼ੁਰੂ ਕਰ ਦਿਓ, ਪੰਥ ਤੁਹਾਡੇ ਨਾਲ ਖੜਾ ਹੋ ਜਾਊਗਾ। ਕੁਛ ਇੱਦਾਂ ਦਾ ਕਰ ਲਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਇੱਦਾਂ ਦਾ ਜੇ ਤੁਸੀਂ ਕੁਛ ਕਰ ਲਉਂਗੇ ਨਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਜਗ੍ਹਾ 'ਤੇ, ਬਾਦਲ ਕਹਿਣ ਦੀ ਜਗ੍ਹਾ ਦੇ ਉੱਪਰ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੁਸੀਂ ਸਟਰੋਂਗ ਬਣਾ ਲਿਆ ਨਾ, ਉਹਨਾਂ ਦੇ ਹੱਥਾਂ ਵਿੱਚੋਂ ਕੱਢ ਕੇ ਖਾਲਸਾ ਪੰਥ ਨੂੰ ਨਾਲ ਲੈ ਕੇ ਜੇ ਇਹਦੇ ਵਿੱਚ ਤੁਸੀਂ ਕਾਮਯਾਬ ਹੋ ਗਏ, ਤਦ ਵੀ ਤੁਸੀਂ ਇੱਦਾਂ ਤਕੜੇ ਹੋ ਕੇ ਭਾਰਤ ਸਰਕਾਰ ਦੇ ਕੋਲੋਂ ਤੁਸੀਂ ਫਿਰ ਆਪਣੀ ਮਰਜ਼ੀ ਦੇ ਫੈਸਲੇ ਕਰਵਾ ਸਕਦੇ ਹੋ, ਜਿਹੜੇ ਫੈਸਲੇ ਪੰਜਾਬ ਅਤੇ ਖਾਲਸਾ ਪੰਥ ਦੇ ਹਿੱਤ ਵਿੱਚ ਭੁਗਤਦੇ ਹੋਣ। ਸਿਰਫ ਇੱਦਾਂ ਹਲਕੇ ਜਿਹੇ ਬਿਆਨਾਂ ਦੇ ਨਾਲ ਗੱਲ ਨਹੀਂ ਬਣਨੀ ਹੈਗੀ, ਇਹ ਮੇਰੀ ਆਪਣੀ ਰਾਏ ਹੈ। ਧਾਮੀ ਸਾਹਿਬ, ਤੁਸੀਂ ਵੀ ਸਮਝਦਾਰ ਹੋ, ਪੜ੍ਹੇ ਲਿਖੇ ਹੋ, ਸੂਝਵਾਨ ਹੋ, ਸਿਆਣੇ ਹੋ, ਵਕੀਲ ਹੋ, ਮੈਨੂੰ ਲੱਗਦਾ ਕਿ ਮੇਰੇ ਤੋਂ ਜ਼ਿਆਦਾ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਜ਼ਰੂਰ ਸਮਝਦੇ ਹੋਵੋਗੇ, ਪਰ ਮੈਂ ਬੇਨਤੀ ਕਰਨੀ ਚਾਹੂੰਗਾ ਨਿਮਾਣਾ ਜਿਹਾ ਸਿੱਖ ਹੋਣ ਦੇ ਨਾਤੇ, ਪੱਤਰਕਾਰ ਹੋਣ ਦੇ ਨਾਤੇ, ਕਿ ਤੁਸੀਂ ਜ਼ਰੂਰ ਇੱਦਾਂ ਦੇ ਯਤਨ ਕਰੋ ਜਿਹਦੇ ਨਾਲ ਪੰਜਾਬ ਅਤੇ ਖਾਲਸਾ ਪੰਥ ਦਾ ਭਲਾ ਹੋ ਸਕੇ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਵੀ ਜ਼ਰੂਰ ਕਮੈਂਟ ਬਾਕਸ 'ਤੇ ਜਾ ਕੇ ਕਮੈਂਟ ਕਰਿਓ ਕਿ ਤੁਹਾਨੂੰ ਲੱਗਦਾ ਕਿ ਵਾਕਈ ਜਿਹੜੀ ਮੈਂ ਗੱਲ ਕੀਤੀ ਆ ਇਹ ਵਾਜਬ ਹੈ, ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੇ ਕਿਸੇ ਇੱਕ ਸਿਆਸੀ ਪਾਰਟੀ ਦੇ ਜੂੜੇ ਹੇਠੋਂ ਬਾਹਰ ਕੱਢ ਕੇ ਖਾਲਸਾ ਪੰਥ ਨੂੰ ਨਾਲ ਲੈ ਕੇ ਜੇ ਧਾਮੀ ਸਾਹਿਬ ਤੁਰ ਪੈਣ ਤਾਂ ਫਿਰ ਖਾਲਸਾ ਪੰਥ, ਕਿਉਂਕਿ ਖਾਲਸਾ ਪੰਥ ਸਾਥ ਦਿੰਦਾ ਆ ਜੀ, ਇਹ ਗੱਲ ਪੱਕੀ ਆ, ਮੈਂ ਖੁਦ ਵੇਖਦਾ ਹੈਗਾ ਪੱਤਰਕਾਰ ਹੋਣ ਦੇ ਨਾਤੇ, ਖਾਲਸਾ ਪੰਥ ਕਦੀ ਪਿੱਠ ਨਹੀਂ ਵਿਖਾਉਂਦਾ। ਕੋਈ ਵੀ ਜੇ ਖਾਲਸਾ ਪੰਥ ਦੇ ਵੱਡੇ ਹਿੱਤਾਂ ਦੀ ਖਾਤਰ ਜੇ ਕੋਈ ਬਾਹਰ ਆ ਕੇ ਕੁੱਦਦਾ ਨਾ, ਕਾਲ ਦਿੰਦਾ ਹੈਗਾ, ਪੰਥ ਨੇ ਕਦੇ ਪਿੱਠ ਨਹੀਂ ਵਿਖਾਈ ਹੈਗੀ, ਕਦੇ ਵੀ ਨਹੀਂ ਵਿਖਾਈ ਹੈਗੀ। ਸੋ ਇੱਦਾਂ ਦਾ ਹੰਭਲਾ ਮਾਰਨ ਦੀ ਲੋੜ ਹੈ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਕੀ ਰਾਏ ਹੈ ਵੀ ਇੱਦਾਂ ਦਾ ਹੋਰ ਕੀ ਕੀਤਾ ਜਾਵੇ ਪੰਜਾਬ ਦੇ ਵਿੱਚ ਜਿਹਦੇ ਨਾਲ ਸਿੱਖ ਖਾਲਸਾ ਪੰਥ ਸਟਰੋਂਗ ਹੋਵੇ ਤਾਂ ਭਾਰਤ ਸਰਕਾਰ ਦੇ ਉੱਪਰ ਤਾਂ ਅਸਰ ਹੋਣਾ ਹੈਗਾ। ਫਿਰ ਤੁਹਾਨੂੰ ਕਹਿਣ ਦੀ ਵੀ ਕੁਛ ਨਹੀਂ ਲੋੜ ਪਿਆ ਕਰਨੀ, ਫਿਰ ਉਹਨਾਂ ਨੂੰ ਇੰਨਾ ਹੀ ਦਿਸ ਪਿਆ ਕਰਨਾ ਵੀ ਇਹ ਬਹੁਤ ਮਜ਼ਬੂਤ ਵਾ ਅਤੇ ਆਪਾਂ ਪੰਥ ਵਿਰੋਧੀ ਫੈਸਲੇ ਨਹੀਂ ਕਰਨੇ, ਫਿਰ ਉਹ ਫੈਸਲੇ ਇੱਦਾਂ ਦੇ ਕਰੇ ਹੀ ਨਹੀਂ ਕਰਨਗੇ। ਉਹਦੇ ਲਈ ਤੁਹਾਨੂੰ ਬਰਾਬਰ ਸਟਰੋਂਗ ਹੋਣ ਦੀ ਜ਼ਰੂਰਤ ਹੈ। ਜ਼ਰੂਰ ਕਮੈਂਟ ਕਰਕੇ ਆਪਣੀ ਰਾਏ ਦਿਓ ਜੀ। ਬਹੁਤ ਬਹੁਤ ਧੰਨਵਾਦ।